हाय गाइस, वेलकम बैक टू न्यू व्लॉग। तो आज बड़े ज़्यादा थक गए तो क्योंकि कल तुहानू पता ओ वेखो रंग कीता तो मैं ज किन्ना टाइम लगा रहा तो अजे इधर करना वा असी बाद च करांगे अजे सासू लैके अजे तो अंदर च सफाई करनी आंदर वो बरांडे च खो जो अंदरों समान से यह भी पिया इतने भी थोड़ा साफ करना इतने समान ही कढ़ के डब्बे डुब्बे इतने रखते हैं भी अजे साफ करना वा है ना। वेखो बदल उत्ते अजे एडा मौसम वधिया ना कल का तो पुछो ही ना किवें दा मौसम सी। आ देखो दो पजामे तो खराब कर ले मम्मी हुणी कहिंदे लत्थे ही नहीं आ फोले हुए ही आ धो दिते आ लगदा धोते हुए किसे बन्नियों लत्थे ही नहीं। मम्मी ऐ करा कि तेल दे विच डबो दांगे आ हवा का मजा लैंदा पिया इत्थे बैठा नहीं तो इहदा इह भी बेचारा मूँह अड के हिणकदा हुंदा मझां तरह हिणकदा हुंदा की कहीदा उहनू हर हरकदा हुंदा नड़े कंफ्यूज ना करो गो। आ, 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 नहीं, नहीं।, नहीं गो कहता हाँ ठीक है मम्मी मम्मी कहती चल फिर नच हम नच भी दे बंदे नू कहना सिट बह जा सिट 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 हाँ बह गया जिवें इह बह गया है ना ते जिवें सीट सीट दूजी होगी जिवें हुण मैं आ सीट आ मेरे कुर्सी ते बैठा है सीट है ना ते बस च बैठे ओ सीट ते ट्रेन च बैठे वो सीट ए उन्हूं कहिंदा सीटा मतलब ए बंदे नूं कहना हुंदा सिट वो सीटा अलग चीज़ आज आप कल रंग करते रहे सारे सब तो ज़्यादा रंग जिसकरण किया देखो इदा का कुछ लग रहा तुसीं पहली गल व्लॉग देख ही लिया होना इदा का घर लगता पिया ये वाला रंग जिहड़ा सी ना यह अद कोठी विच फेरिया सीगा सानूं बिल्कुल वधिया नहीं लगा फिर अहीं चेंज कराता जिहड़ा बच गया सी वह अहीं इधर फेरता ते हुण की करना आपां सफाई करनी घर के अंदर तो चलो आप एंटर करते अंदर फुल गंद विखाने तुहानू तो इत्थे जिहड़ा समान है ना सारा डैडी का आ चल अनाज है वधिया वा भड़ोले रखे हुए इहनू अहीं स्टोर रूम बनाया होया डैडी ने कि जे इत्थे खादा भी रखिया हुई तो कणक दाने सारा कुछ ये भड़ोले हो गए तो गां डैडी उन्होंने वह उत्थे लसन रखिया हुआ लसन तो भी बाद च किसी भी दे देईदा अहीं उदा भी तो इधर जे गंढे देखो ये ना थोड़े जे खराब हो गए असी बड़िया दिते भी पर ना अंदरों भी थोड़े जे खराब निकल लग पे ही जो कट गए हर कोई गंढा जो वेखन सही तो विचों खराब इस करके किसी काम के नहीं गंढे ना कोई इन्हों लग्या वा तो यह किसी काम के नहीं रह गए जे इन चो कोई काम था वो अं छांट लाँगे कढ़ लाँगे तो बाकी सारी सफाई करने वाली आ ये साडा कमरा बड़ा साफ हुंदा है जिथे असी रहिंदे हुंदे सी तो हुण इहदा बुरा हाल आ ये कमरे का तो चलो ये कमरे की क्लीनिंग साढ़े लिए सब तो औखी क्लीनिंग आ तेनों असी किन्ना सोहना बना देना तुहाडे सामने इधर कर ले यार तुहानू याद आ बैड ते ना अहीं नहीं किसे नूं नहीं याद ते आपां हुण क्लीनिंग करके तुहानू दिखावांगे चलो स्टार्ट कम करिए मैनू इत्थे समझ नहीं आउंदे किधरों शुरू करिए क्योंकि फुल या यार सच्ची नहीं समझ आउंदी भी किन्ना क गंद इत्थों किन्ना क इकट्ठा करिए किवें मम्मी की कहने खराब हो गए चलो यार हुण सफाई करिए लम्मा नहीं काम खिंचना ਕੱਢਦਾ ਪਿਆ ਸਮਾਨ ਚੱਲ ਜਲਦੀ ਕਰ ਉਹ ਐਵੇਂ ਦੇਖੋ ਗਾਇਸ ਅਸੀਂ ਨਾ ਸਾਰਾ ਅੱਧਾ ਸਮਾਨ ਅਸੀਂ ਬਾਹਰ ਕੱਢਤਾ ਵਾ ਤੇ ਮਤਲਬ ਅੱਧੇ ਤੋਂ ਜ਼ਿਆਦਾ ਬਾਹਰ ਹੀ ਕੱਢਤਾ ਵਾ ਤੇ
ਹੁਣ ਰਹਿ ਗਿਆ ਗੰਢੇ ਆ ਕਚਰਾ ਕੁਚਰਾ ਗੰਦ ਪਿੱਲ ਇਹ ਹੁਣ ਸਾਫ਼ ਕਰਨਾ ਵਾ ਆਹਦੇ 'ਚ ਮੱਖੀ ਆ ਤਾਂ ਕਰਕੇ ਨਹੀਂ ਬਾਹਰ ਨਿਕਲਿਆ ਅਤੇ ਪੜੋਲੇ ਆ ਜਿਹੜੇ ਕਿ ਅਸੀਂ ਨਹੀਂ ਕੱਢ ਸਕਦੇ ਉੱਦਾਂ ਉਹ ਉੱਥੇ ਕਲੀਨ ਓਵ ਕਰਨ ਵਾਲਾ ਉੱਤੋਂ ਪਰਾਤਾਂ ਵੀ ਲਾਉਣ ਵਾਲੀਆਂ ਅਤੇ ਆਹ ਵੀ ਅੰਦਰ ਉਹ ਬੈਠ ਦੂਜਾ ਅੰਦਰ ਵੀ ਬਾਅਦ 'ਚ ਕਰਾਂਗੇ ਪਹਿਲਾਂ ਇਹਦੀ ਕਲੀਨਿੰਗ ਆਪਾਂ ਕਰ ਲਈਏ ਵਧੀਆ ਤਰੀਕੇ ਨਾਲ ਹੁਣ ਸਭ ਤੋਂ ਪਹਿਲਾਂ ਆਪਾਂ ਨਾ ਇਹਨਾਂ 'ਚੋਂ ਵਧੀਆ ਵਧੀਆ ਗੰਢੇ ਚੁਣ ਲਈਏ ਜੋ ਸਾਫ਼ ਆ ਉਹ ਆਪਣੇ ਕੰਮ ਆਉਣਗੇ ਜਿਹੜੇ ਬਾਕੀ ਆ ਬੇਕਾਰ ਉਹਨਾਂ ਨੂੰ ਆਪਾਂ ਸਿੱਟ ਦੇਣਾ ਕਿਉਂਕਿ ਖਤਮ ਆ ਉਹ ਜਿਹੜੇ ਸੋਹਣੇ ਸੋਹਣੇ ਉਹਨਾਂ ਨੂੰ ਕੱਢ ਲੈਂਦੇ ਆਹ ਜਿਹੜੇ ਗੰਢੇ ਚੰਗੇ ਸੀਗੇ ਤੇ ਇਹ ਅਸੀਂ ਕੱਢ ਲਿਆ ਤੇ ਬਾਕੀ ਸਾਰਿਆਂ ਦਾ ਤਾਂ ਕੋਈ ਹਾਲ ਨਹੀਂ ਸੱਚੀ ਖਰਾਬ ਆ ਖਤਮ ਚਲੋ ਜੀ ਗੰਢੇ ਸਾਰੇ ਲੈ ਚੱਲਿਆ ਬਾਹਰ ਹੁਣ ਰੂੜੀ ਤੇ ਸਿੱਟਾ ਪੂਰੇ ਮੁਸ਼ਤ ਮਾਰੇ ਗੰਢੇ ਚਲੋ ਕਿਉਂ ਮੇਰੇ ਪਿੱਛੇ ਗੰਦਾ ਆ ਗਿਆ ਤਾਂ ਫਿਰ ਕੀ ਹੋ ਗਿਆ ਕਿਸਾਨ ਦਾ ਪੁੱਤ ਤੂੰ ਮੈਂ ਕਾਮ ਸੇ ਨਾ ਸ਼ਰਮਾਓ ਰੂੜੀ ਸੇ ਰੂੜੀ ਬਨ ਜਾਓ ਦੇਖੋ ਫੋਟੋਆਂ ਲੱਭੀਆਂ ਗਾਇਸ ਵਿੱਚੋਂ ਆਹ ਡੈਡੀ ਉਹਨਾਂ ਦੀ ਪੁਰਾਣੀ ਫੋਟੋ ਤੇ ਆਹ ਵੀ ਪੁਰਾਣੀ ਫੋਟੋ ਆ ਇੱਕ ਉਹ ਗਾਇਸ ਦੇਖੋ ਥੱਲੇ ਜਿਹੜੇ ਕਬੂਤ ਬਿੱਲੀਆਂ ਰਹਿੰਦੀਆਂ ਸੀ ਇਹਦੇ ਥੱਲੇ ਵੜ ਕੇ ਪੈ ਜਾਂਦੀਆਂ ਸੀ ਚੂਹੇ ਉਹਨਾਂ ਨੇ ਪਤਾ ਨਹੀਂ ਕਿੰਨਾ ਘਰੋਂ ਮਾਰ ਮਾਰ ਲਿਆਂਦੇ ਕਬੂਤਰਾਂ ਦੇ ਖੰਭ ਕਬੂਤਰ ਵੀ ਉਹਨਾਂ ਇੱਥੋਂ ਤੱਕ ਕਿ ਮਾਰ ਕੇ ਥੱਲੇ ਵਾੜੇ ਹੋਏ ਇੱਧਰ ਅਸੀਂ ਕਦੀ ਆਏ ਨਹੀਂ ਅਸੀਂ ਹੁਣ ਇਹਨਾਂ ਨੂੰ ਸਾਫ਼ ਕਰਨਾ ਇਹ ਕਮਰਿਆਂ ਨੂੰ ਸੋਹਣੇ ਬਣਾਉਣਾ ਵਾ ਚਲੋ ਗਾਇਸ ਆਹ ਦੇਖੋ ਠੰਡਾ ਆਇਆ ਵਾ ਡੈਡੀ ਹੁਣੀ ਸਾਡੇ ਲਈ ਲੈ ਕੇ ਆਏ ਆ ਕਿ ਤਾਂ ਕਿ ਤੁਸੀਂ ਪੀਓ ਡੈਡੀ ਹੁਣ ਕਹਿੰਦੇ ਤੁਸੀਂ ਸਫਾਈ ਕੀਤੀ ਆ ਇਸ ਲਈ ਤੁਹਾਨੂੰ ਆਪਾਂ ਕੋਕ ਪਿਆਵਾਂਗੇ ਤੇ ਤੁਹਾਨੂੰ ਆਪਾਂ ਸਵਾਦ ਦੱਸਦੇ ਕੋਕ ਦਾ ਕੀ ਆ ਸਵਾਦ ਪਤਾ ਕਿਵੇਂ ਦਾ ਜਿਵੇਂ ਦਾ ਕੋਕ ਦਾ ਸਵਾਦ ਹੁੰਦਾ ਉਵੇਂ ਦਾ ਗਾਇਸ ਆਹ ਜਿਹੜਾ ਬਾਲਟੀ 'ਚ ਰੰਗ ਸੀ ਨਾ ਕੱਲ੍ਹ ਵਾਲੇ ਸੁੱਕ ਗਿਆ ਵਾ ਦੇਖੋ ਬਾਲਟੀ ਦੇ ਜੁੜਿਆ ਨਹੀਂ ਮਜ਼ਾ ਆਊਗਾ ਤੁਹਾਨੂੰ ਵੀ ਤੇ ਮੈਨੂੰ ਵੀ ਲਾ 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 ਮਜ਼ਾ ਆਊਗਾ ਜੋ ਲਾਊਗੀ ਲੀਰ ਜੀ ਪੱਟਣ 'ਤੇ ਇਹ ਚੀਜ਼ਾਂ ਕਰਨ 'ਤੇ ਬੜਾ ਮਜ਼ਾ ਆਉਂਦਾ ਆਹ ਜਿਵੇਂ ਉੱਤੇ ਕਵਰ ਜਿਹਾ ਨਹੀਂ ਰਹਿੰਦਾ ਆਹ ਦੇਖੋ ਗਾਇਸ ਜਿਹੜਾ ਕਿ ਸੇਕ ਨੇ ਜਮਾਂ ਹੀ ਖਾ ਲਿਆ ਖਤਮ ਹੀ ਕਰਤਾ ਵਾ ਇਹਨੂੰ ਆਪਾਂ ਵੇਖੀਏ ਲਾਉਣਾ ਮੈਂ ਮੰਮੀ ਦੇ ਵੱਜੀ ਲੱਕੜ ਮੈਂ ਮੰਮੀ ਨੂੰ ਪਰੇ ਮੰਮੀ ਹੋ ਜਾਂਦੀ ਵਧੀਆ ਮੰਮੀ ਕਿੱਥੇ ਵੱਜੀ ਮੋਢੇ ਤੇ ਮੰਮੀ ਮੋਢਾ ਮਲੀ ਜਾਂਦੀ ਆ ਮੈਂ ਹੌਲੀ ਕੀਤਾ ਰਹਿ ਗਿਆ ਇਹਦੇ ਵਿੱਚ ਆ ਮੱਕੀ ਤੇ ਇਹ ਆਪਾਂ ਇੱਟਾਂ ਦੇ ਉੱਪਰ ਟਿਕਾਉਣਾ ਵਾ ਤਾਂ ਕਿ ਥੱਲੇ ਦੀ ਪਾਣੀ ਪੂਣੀ ਲੰਘ ਜਾਵੇ ਆਹ ਕਹਿੰਦਾ ਮੇਰੇ 'ਚ ਜ਼ੋਰ ਬਹੁਤ ਆ ਮੈਂ ਚੱਕ ਦੂੰਗਾ ਚੱਲ ਫਿਰ ਚੱਕ ਦੇ ਅੱਜ ਵੇਖ ਲੈਂਦੇ ਇਹਨੂੰ ਵੱਡੇ ਸਾਹ ਨੂੰ ਚੱਕ ਲਓ ਮੱਕੀ ਫੁੱਲ ਭਰੀ ਹੋਈ ਇਹਦੇ ਚੱਲ ਇੰਨੀ ਮਦਦ ਕਰ ਦਿੰਦਾ ਇੱਟ ਥੱਲੇ ਦੇ ਦਿੰਦਾ ਚੱਲ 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 ਹਾਂ ਟਿਕ ਗਿਆ ਵੀ ਹੈਗਾ ਜ਼ੋਰ ਹੈਗਾ ਹੈਗਾ ਏਦਾਂ ਹੀ ਆ ਇੰਨਾ ਵਧੀਆ ਚੀਜ਼ ਹੀ ਆ ਗੰਢਾ ਖਾਣਾ ਕਿਵੇਂ ਵਧੀਆ ਚੀਜ਼ ਵੀ ਮਤਲਬ ਗੰਢਾ ਸਾਰੇ ਕਹਿੰਦੇ ਵਧੀਆ ਚੀਜ਼ ਆ ਬਲੱਡ ਬਲੁੱਡ ਜਿਵੇਂ ਵੱਧਦੇ ਘੱਟਦੇ ਬੰਦਾ ਸ਼ੁਰੂ ਤੋਂ ਖਾ ਵਾਲ ਕਿਵੇਂ ਤੈਨੂੰ ਪਤਾ ਲੱਗਾ ਕਿ ਕਾਲੇ ਰਹਿ ਜਾਂਦੇ ਆ ਵਾਲ ਕਹਿੰਦੇ ਨਾ ਵਾਲਾਂ ਨੂੰ ਲਾਓ ਤੇ ਵੀ ਵਧੀਆ ਰਹਿੰਦੇ ਨਾ ਝੜਦੇ ਆ ਤੇ ਵੀ ਗਿਰੀ ਦਾ ਤੇਲ ਪਾ ਕੇ ਨਹੀਂ ਉਹ ਪੱਥਰ ਵਾਲੀ ਗੱਲ ਜਿਹੜੀ ਹੁਣੇ ਕੀਤੀ ਹੈ
ਹਾਂ ਮੰਮੀ ਵਾਹੇ ਪੱਥਰ ਵਾਲੀ ਗੱਲ ਕੀਤੀ ਮੈਂ ਨਹੀਂ ਵੇਲੋ ਵੀ ਸੀਮੈਂਟ ਦੇ ਵਿੱਚ ਹੀ ਰਚ ਗਿਆ ਤੇ ਨਿਕਲਦਾ ਨਹੀਂ ਪਿਆ ਸੀਮੈਂਟ ਦੇ ਵਿੱਚੋਂ ਐ ਵਧੀਆ ਵੇਲਾ ਹਾਂ ਹੈਨਾ ਤਾਂ ਕਰਕੇ ਕਾਲ ਜ਼ਿਆਦੇ ਰਹਿੰਦੇ ਹਨ ਨਹੀਂ ਵੈ ਕਹਿੰਦੇ ਆ ਗਾਇਸ ਮੰਮੀ ਹੁਣੀ ਪਤਾ ਕੀ ਕਹਿੰਦੇ ਆ ਕਿ ਉਹ ਜਿਹੜੇ ਸੀਮੈਂਟ ਦੇ ਵਿੱਚ ਜੋ ਕਿ ਗੰਢੇ ਨਹੀਂ ਜ਼ਿਆਦਾ ਗਲ ਗਏ ਅਤੇ ਉਹ ਰਚ ਗਏ ਗਲ ਕੇ ਵਿੱਚ ਹੀ ਮੰਮੀ ਕਹਿੰਦੇ ਵੀ ਇੱਦਾਂ ਹੀ ਵਾਲ ਕਾਲੇ ਰਹਿੰਦੇ ਆ ਵਿੱਚ ਹੀ ਰਚ ਗਏ ਵੇਲੋ ਅਤੇ ਆਹ ਲੱਥੇ ਹੀ ਨਹੀਂ ਮੇਰੇ ਤੋਂ ਮੈਂ ਇਹਨਾਂ ਨੂੰ ਤੇਜ਼ਾਬ ਜੇ ਮੈਂ ਪਾਊਂਗਾ ਤਾਂ ਗਾਰਾ ਹੀ ਬਣ ਗਿਆ ਸੀਮੈਂਟ ਇਹਨੂੰ ਮੈਂ ਪੱਟਾਂ ਨਾ ਸੀਮੈਂਟ ਹੀ ਮੁੱਢ ਤੱਕ ਗਾਰਾ ਬਣ ਗਿਆ ਮੰਮੀ ਕਹਿੰਦੀ ਇੱਦਾਂ ਹੀ ਮੁੱਢ ਤੱਕ ਵਾਲ ਗਾਰਾ ਬਣ ਕਾਲੇ ਬਣ ਜਾਂਦੇ ਮੈਂ ਕਿਹਾ ਇਹ ਤਾਂ ਚਲੋ ਕੀ ਲੈਣਾ ਇਹ ਤਾਂ ਸੀਮੈਂਟ ਵੇਰ ਦਾਂਗੇ ਫਿਰ ਪੱਟ ਕੇ ਥੋੜ੍ਹਾ ਜਿਹਾ ਇੰਨਾ ਕਾ ਜਿਹੜੀ ਕਿ ਆਹ ਕਮਰੇ ਦੇ ਵਿੱਚ ਆਪਾਂ ਸਫਾਈ ਕਰਤੀ ਆ ਦੇਖੋ ਅਤੇ ਆਹ ਵੇਖੋ ਸਾਰੇ ਕਲੀਨ ਕਰਤਾ ਇੱਥੇ ਕਿੰਨਾ ਗੰਦ ਸੀ ਤੁਸੀਂ ਤੁਹਾਨੂੰ ਪਤਾ ਹੀ ਆ ਤੁਹਾਨੂੰ ਵਿਖਾਇਆ ਸੀ ਅਤੇ ਅਸੀਂ ਗੰਢੇ ਗੁੰਢੇ ਚੱਕਤੇ ਆ ਅਤੇ ਵੇਖੋ ਹੁਣ ਇਸ ਟਾਈਮ ਲੁੱਕ ਕਿਵੇਂ ਦੀ ਆ ਬਾਕੀ ਸਾਫ਼ ਹੋ ਗਿਆ ਅਤੇ ਗੰਦ ਪਿੱਲ ਅਸੀਂ ਬਾਹਰ ਕੱਢਤਾ ਸਾਰਾ ਅਤੇ ਆਪਾਂ ਨਾ ਵੀਡੀਓ ਦਾ ਐਂਡ ਕਰ ਦਈਏ ਕੱਲ੍ਹ ਵੀ ਵੈਸੇ ਸਫਾਈਆਂ ਹੀ ਕਰਨੀਆਂ ਵਾ ਇੱਕ ਵਾਰੀ ਸਫਾਈਆਂ ਹੋ ਗਈਆਂ ਨਾ ਘਰ 'ਚ ਫਿਰ ਮਤਲਬ ਕੰਪਲੀਟ ਹੋ ਜੂਗਾ ਵਧੀਆ ਲੱਗੂਗਾ ਅਤੇ ਚਲੋ ਜੇ ਵਧੀਆ ਲੱਗਾ ਵਲੌਗ ਜ਼ਰੂਰ ਕਰਿਓ ਸ਼ੇਅਰ ਚੈਨਲ ਨੂੰ ਕਰ ਸਬਸਕ੍ਰਾਈਬ ਮਿਲਾਂਗੇ ਅਗਲੇ ਵਲੌਗ ਦੇ ਵਿੱਚ ਓਕੇ ਬਾਏ।